अभी सुन रहे हो चावला न्यूज नेटवर्क टोरंटो CNN टोरंटो। गलबात नूं अगां तुरदे होए मेरे नाल जुड़ चुके ने सरदार गुरनाम सिंह जी अकीदा। तुसी सुन रहे हो चावला न्यूज नेटवर्क टोरंटो CNN टोरंटो। वेलकम अकीदा साहब, वेलकम जी, एनू जी स्वागत है, सत श्री अकाल। सारी कहानी लिखी जाएगी, आने वाले समय आर्टिकल भी लिखे जाएंगे, लिखे भी गए ने। राकेश टकैत ते साथी अजे भी अंदोलन जारी रखने लई अड़े ने, क्योंकि जिहड़ा दो वड्डे तीन वड्डे जिहड़े बिल ने जिहड़े काम ने उन्हां दे ओह मनवा के जां होर जिहड़ियां शर्तां ने फिर ही कहिंदे चाले पाउणे आ जी, की कहना चाहोगे? असल च ना चावला साहब, जो राकेश टकैत ने कल कुछ गल आखी ना, वह बड़ी बड़ी कमाल दी आ। वह कहिंदे वी हिटलर जिहड़ा हैगा ना, हिटलर ते मुर्गे की कहानी एक बड़ी लोगों में चर्चित हैगी है। कहिंदे हिटलर ते मुर्गा, एक मुर्गा सीगा, मुर्गे दे बाल जिहड़े ओह खंभ सीगे, हिटलर ने एक एक करके सारे पटते, ओह भी अपने एमपी दे सामने, हां जी हां पट दिते। ते उस तों बाद ओह मुर्गा बिलकुल ही टुंड मुंड हो गया, ते फिर दाणे लैके हिटलर सामने आ गए। दाणे लैके सामने आ गए ते दाणे उहने मुर्गा सारे कुछ भुल के अपने भी मेरे बाल कुत्ते गए ने दाने चुगन लग पे। वो कहना भी असि हिटलर का मुर्गा नहीं बनना चाहते। ठीक है, तुसी साडे उत्ते कानून लेके आए सी, साडे उत्ते कानून तुसी थोपे सी, असि कानून नहीं कहा बनाने वाले, तुहानू तुसी साडे उत्ते कानून थोपे ने, तुसी अपने आप ते थोपे कानून वापस ले लिया। इन्हां कानून वापस लैण दे भी सानू 750 किसानां दी जान गुवाउणी पई आ। असि इत्थे एक साल तो लगातार बैठे हाँ इस थां दे उपर, सानू पता असि किहना किहना हालातां च गुजरे हाँ, तुहाडे कल वी गुजरे हाँ असि। ते हालात ये लखीमपुर खीरी कांड दे विच तुसी गड्डियां नाल साडे दरड़े ने किसान, ते ओह हालात साडा माड़ा सीगा, ते हर हर हालत नूं तुसी सानू इस मजबूर कीता गया, ये तुसी जिम्मेवार हैगे हो। फिर तुसी कहिंदे MSP दी गरंटी असि जे दे के करदे हाँ कमेटी बनावांगे, जदों तक तुसी नहीं साडी MSP जिहड़ी हैगी आ गरंटी करदे, कानून नहीं बनाते, उदों तक असीं बैठे रहांगे इत्थे। नाल इहनां ने इह गल आखी आ कि जिहड़ा इह 750 किसान दे करीब जिहड़े शहीद होए ने उहनां नूं मुआवजा दिओ तुसीं, ते जिहड़ा तुसीं एडा बड़ा खतरनाक साडे उत्ते कम कीता हैगा, जिहड़े अजय कैनी मिश्रा हैगे आ उहनां दे खिलाफ कार्रवाई करो तुसीं। राकेश टकैत काफ़ी सख्त नजर आए ने, बेशक जेकर आपां जिहड़ा मोर्चा हैगा ਉਹਦੇ ਆਗੂਆਂ ਦੀ, ਪੰਜਾਬ ਦੇ ਆਗੂਆਂ ਦੀ ਗੱਲ ਕਰਦੇ ਹਾਂ ਚਾਵਲਾ ਸਾਹਿਬ, ਤੇ ਉਹਦੇ ਵਿੱਚ ਥੋੜਾ ਨਰਮੀ ਹੈ। ਉਹ ਕਹਿੰਦੇ ਆ ਕਿ ਅਸੀਂ ਇੱਕ ਜਿਹੜੀ 4 ਦਸੰਬਰ ਨੂੰ ਮੀਟਿੰਗ ਹੋਣੀ ਸੀ ਉਹ 1 ਦਸੰਬਰ ਰੱਖ ਲਈ ਆ, 1 ਦਸੰਬਰ ਨੂੰ ਅਸੀਂ ਮੀਟਿੰਗ ਕਰਾਂਗੇ, ਹੋ ਸਕਦਾ 2 ਦਿਨਾਂ ਦੇ ਵਿੱਚ ਹੀ ਕਿਸਾਨ ਵਾਪਸ ਹੋ ਜਾਣ। ਕਹਿੰਦੇ ਕੋਈ ਮੁੱਦਾ ਹੀ ਨਹੀਂ ਰਹਿ ਗਿਆ ਹੁਣ, ਮੁੱਦਾ ਸਾਡਾ ਸੀਗਾ ਖੇਤੀ ਕਾਨੂੰਨ ਵਾਪਸ ਕਰਾਉਣ ਦਾ, ਤੇ ਮੁੱਦਾ ਹੁਣ ਖਤਮ ਹੋ ਚੁੱਕਿਆ, ਹੁਣ ਸਾਨੂੰ ਇੱਥੇ ਬੈਠਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਜਿਹੜਾ ਕਿ ਪੰਜਾਬ ਦੀਆਂ 32 ਜਥੇਬੰਦੀਆਂ ਦਾ ਇਹ ਫੈਸਲਾ ਨਜ਼ਰ ਆ ਰਿਹਾ, ਸਾਹਮਣੇ ਆ ਰਿਹਾ। ਦੇਖੋ ਕੱਲ ਨੂੰ 1 ਦਸੰਬਰ ਨੂੰ ਮੀਟਿੰਗ ਹੋਣੀ ਆ ਉਹਨਾਂ ਦੀ, ਮੀਟਿੰਗ ਵਿੱਚ ਕੀ ਫੈਸਲਾ ਹੁੰਦਾ ਉਹ ਅਗਲੀ ਗੱਲ ਆ। ਤੇ ਇਹ ਜਿਹੜਾ ਜਿਹੜਾ ਟੋਟਲੀ ਘਟਨਾਕ੍ਰਮ ਜਿਹੜਾ ਵਾਪਰਿਆ ਚਾਵਲਾ ਸਾਹਿਬ, ਜਿਹੜਾ ਕਿ ਕਾਨੂੰਨ ਰਿਪੀਲ ਹੋਣ ਤੱਕ, ਕਾਨੂੰਨ ਬਣਨ ਤੱਕ ਜੋ ਘਟਨਾ ਵਾਪਰੀਆਂ ਨੇ, ਜੋ ਕੁਝ ਨਵੇਂ ਸੰਦਰਭ, ਨਵਾਂ ਸੰਘਰਸ਼ੀ ਸਿਸਟਮ ਪੈਦਾ ਹੋਇਆ ਭਾਰਤ ਵਿੱਚ, ਜਿਹਦੇ ਕਿ ਅੱਜ ਕਾਨੂੰਨ ਰਿਪੀਲ ਹੋਣ ਤੋਂ ਬਾਅਦ UNO ਨੇ ਵੀ ਸ਼ਲਾਘਾ ਕੀਤੀ ਆ, ਉਹਨੇ ਕਿਹਾ ਧੰਨਵਾਦ ਮੋਦੀ ਜੀ, UNO ਨੇ ਕਿਹਾ ਕਿ ਸ਼ੁਕਰ ਹੈ ਤੁਸੀਂ ਕਾਨੂੰਨ ਵਾਪਸ ਕਰ ਲਏ ਆ। ਇਹ ਐਡਾ ਵੱਡਾ ਜਿਹੜਾ ਕਿ ਸੰਘਰਸ਼ ਚੱਲਿਆ ਹੈਗਾ, ਇਹ ਇਤਿਹਾਸ ਦੇ ਪੰਨਿਆਂ ਉੱਤੇ, ਮੇਰੇ ਖਿਆਲ 'ਚ ਇਹੋ ਜਿਹਾ ਸੰਘਰਸ਼ ਕਦੇ ਨਹੀਂ ਸੀਗਾ, ਇਹ ਇਤਿਹਾਸ ਦੇ ਪੰਨਿਆਂ ਉੱਤੇ ਧਰੂ ਤਾਰੇ ਵਾਂਗ ਚਮਕੇਗਾ। ਕੁਝ ਲੋਕ ਇਹਦੇ ਹੱਕ ਦੇ ਵਿੱਚ ਸਨ, ਕਿ ਇਹ ਕੁਝ ਲੋਕ ਇਹਦੇ ਹੱਕ ਦੇ ਵਿੱਚ ਨੇ, ਤੇ ਜੇ ਕਹਿ ਦਈਏ ਕਿ ਬਹੁਤਾਤ ਵਿੱਚ ਇਹਦੇ ਵਿਰੋਧ ਦੇ ਵਿੱਚ ਸਨ, ਕਿ ਨਹੀਂ ਜੀ ਇਹ ਬਿਨਾਂ ਪੁੱਛਿਆਂ ਬਿਨਾਂ ਸਹਿਮਤੀ ਤੇ ਲਿਆਂਦਾ ਗਿਆ, ਤੇ ਅੰਦਰੋਂ ਅੰਦਰੀ ਕਿਤੇ ਨਾ ਕਿਤੇ ਵੱਡੀ ਤਾਦਾਦ ਦੇ ਵਿੱਚ ਲੋਕ ਵਿਰੋਧ ਵੀ ਕਰਦੇ ਸਨ। ਕੁਝ ਲੋਕ ਜਿਹੜੇ ਹੁੰਦੇ ਨੇ ਉਹ ਹੂਕੇਰ ਵਾਲੇ ਵੀ ਹੁੰਦੇ ਨੇ, ਤੇ ਕੁਝ ਲੋਕ ਹੁੰਦੇ ਨੇ ਕਿ ਜਾਣ ਬੁੱਝ ਕੇ ਉਹਨਾਂ ਨੇ ਉਲਟੀ ਗੱਲ ਕਰਕੇ ਆਪਣੀ ਜਿਹੜੀ ਹੈ TRP ਵਧਾਉਣੀ ਹੁੰਦੀ ਹੈ। ਭਾਂਡਾ ਵੈਸੇ ਖੋਖਲਾ ਹੀ ਹੁੰਦਾ, ਬਸ ਗੱਲ ਇਹ ਕਿ ਮਾਈਕ ਹੱਥ ਆ ਗਿਆ, ਕਲਮ ਆ ਗਈ, ਚੰਗਾ ਮੰਚ ਮਿਲ ਗਿਆ, ਜੋ ਮਰਜ਼ੀ ਕਹਿ ਕੇ, ਅਤੇ ਆਪਣੀ ਡੁੱਗੀ ਆਪਣੀ ਗੁੱਡੀ ਜਿਹੜੀ ਚੜਾਉਣੀ ਹੁੰਦੀ ਹੈ ਕਈਆਂ ਲੋਕਾਂ ਦੀ ਫਿਤਰਤ ਹੈ। ਜਿਵੇਂ ਭਾਰਤ ਦਾ ਮੀਡੀਆ ਜਿਹੜਾ ਹੈ ਉਸਨੂੰ ਸੁਸਰੀ ਵਾਂਗੂ ਹੀ ਸੌਂਕ ਹੈ, ਜਿਵੇਂ ਮੂਰਸ਼ਾਦ ਹੀ ਹੋ ਗਿਆ, ਅਤੇ ਕੁਝ ਲੇਖ ਵੀ ਲਿਖੇ ਹੋਏ ਨੇ, ਅੱਜ ਮੈਂ ਪ੍ਰੋਗਰਾਮ 'ਤੇ ਸਾਂਝਾ ਵੀ ਕਰਨਾ। ਸੋ ਜਿਹੜੀ ਸੱਚ ਹੈ ਨਾ, ਉਹ ਬੜਾ
कौड़ा हुंदा है परंतु सच बोलन लग्या दम चाहिदा हिरदा चाहिदा हिरदा चाहिदा सुनना तो चाहुंदी है सच पर सच बोलन वालियां दे खड़न वास्ते नाल खड़न वास्ते ना उदो दिल डर जांदे ने लोकां दे बेकर के लोक जिहड़े ने संसार दे वेखो यूएन दी गल तुसीं कीती यूएन भी आ गया मतलब कितें ना कितें कोई ना कोई वड्डे वड्डे महारथी जिहड़े ने उह सोचदे सन महसूस करदे सन कि इह धक्का हो रिहा किसान वाला खैर दो दिन विच हो सकता है किसान मोर्चा खत्म पहली दसंबर नूं किसान मोर्चे ने रखी मीटिंग और मीटिंग दे विच कुछ आ फैसले ले जाणगे की कहना चाहोगे हाँ चलो साहब यही गल मेन आपां गल कीती है पहला एक दसंबर की मीटिंग जिहड़ी हैगी किसान मोर्चे की मीटिंग हैगी है 32 किसान जथेबंदियां दे जिहड़े कुछ आगू हैगे आ उहनां वल्लों इह हुण थोड़ा शांति वाले पासे तुर पिया उह वी गल हो गई आ ठीक है हुण हो सकता है कि वह कह देना 1 दसंबर कि आप हम मोर्चा समाप्त कर दिए हूँ इतने बैठने का कोई मतलब नहीं है जन, नहीं है हो सकता संयुक्त किसान मोर्चे राकेश टकैत की गल मान ली जाए कि आप इन्हों कानून जब तक MSP तहत कानूनी बन जाता उदों तक बैठे रहेंगे इतने हो सकता यह भी हो जाए तो कई पक्ष ने चाहता साहब उस दिन 1 दसंबर ट्रैक्टर रैली जी है वह अज साढ़े तो इतने 29 तरीक की रात ट्रैक्टर रैली जी 29 वाला पोस्टपोन कर दिता सी मैं अज तक कोई लै नहीं सकता क्योंकि वीकेंड सी ट्रैक्टर रैली वाला अजे कुछ नहीं अजे तक उन्होंने नहीं किया जरूर कह केस कह देना चाहता साहब जेकर साढ़े MSP की गरंटी ना मिली तो असी 26 जनवरी असी फिर राहुल गांधी उन्हां दा नहीं समझ लगी विरोधियों की नहीं समझ लगी कि इस बिल नूं लैके उन्होंने उत्थे खपखाना पाया जां को उन्हां दा अपना कोई होर उल्लू सुधा करन दा मतलब सी बिल प्रधानमंत्री दे नजरी दा प्रगटावा नहीं सन वड्डी साजिश थी क्यों नहीं कीती बहस मोदी ने जो जवाब दिता है ये जिस तरीके दे नाल उसे खपखाना जिहा पाया गया की कहना चाहोगे इस खपखाने बारे हाँ चावला साहब जदों मोदी जी संसद विच आए उदों विरोधियों वल्लों जय किसान दे नारे ला के उन्हां दा स्वागत कीता मोदी जी दा ते जिहड़े BJP दे पक्षी संसद मैंबर सी इन्हां ने भारत माता की जय नारे ला के स्वागत किया उस थां दे उपर मोदी जी का बड़ा हुलास देखने मिलिया बेशक बड़ी वड्डा कम सीगा क्योंकि अपने आप नूं पिछे हटाउणा किसी मुद्दे उत्ते बड़ी वड्डी गल हुंदी आ कहिंदे जे झगड़ा निबेड़ना होवे चावला साहब दो गल्लां नाल निबड़ जांदा है एक तां इह आ कि जां तां माफी मंग लो जां माफ कर दिओ ते उह दो गल्लां हुंदा ते उस समें दे विच लग्गिया वी मोदी जी थोड़ा बैक हटे ने बेशक कि धारा 370 हैगी आ उसके मामले में अजे भी उमर अब्दुल्ला वर्गे बंदे प्रोटेस्ट कर रहे भी असीं तां लड़दे रहांगे राहुल गांधी कहिंदे आ कि जिहड़ी इह कानून सीगे इह मोदी जी दे अकले दा नजरिया नहीं सीगा इहदे पिछे बहुत वड्डियां ताकतां सीगियां ते इहदे पिछे कुछ कॉरपोरेट घराणे सीगे असीं बहस करना चाहुंदे सीगे MSP दी कानून दी गरंटी ते असीं बहस करना चाहुंदे सीगे किसानां दी मौत ते असी बहस करना चाहते थे मुआवजे देते ते पर साडे वल्लों बहस करने वास्ते इन्होंने आग्या दिती मोदी जी कहते कि असी तो थोड़े हर तरह की बहस करने तैयार हाँ वो दिक्कत ही नहीं है कि तुम आओ असी बहने हाँ पर तहजीब पूर्वक बहस हो हुजड़बाजी करते हो तुम तो कुर्सियों उठ के उठे भट के आ जाने सदन के मूहे आ जाने उन्होंने अपना सीट के मूहे ऐदा थोड़ा बहस करो तुम बहस करो असी बहस करने लिए थोड़े तैयार है हर एक सवाल का जवाब देंगे पर तुम तहजीब पूर्वक बहस करो ना के हुनरबाजी करके बहस करो मोदी जी का यह थोकवा जवाब सीगा राहुल गांधी उन्होंने इस गल से जवाब दिया कि बहस करने कोई चक्कर नहीं पर राहुल गांधी अजे अड़े हुए कि बहस को भज रही है भाजपा की केंद्र सरकार क्योंकि उन्होंने गलत किया अपनी गलती में छुपा रही है भाजपा सरकार करतारपुर साहब का जो लांघा खोलिया खुशी मनाएगी एक नवा विवाद सामने आ रहा है पाकिस्तानी मॉडल है एक वीडियो वायरल जी हुई है नंगे सिर डांस किया है पिछे गुरद्वारा साहब नजर आ रहा है की कहना चाहोगे मन्नत ना दी यह मॉडल हैगी है चावला साहब पाकिस्तान की वैसे भी ना एक तहजीब होंगी है चावला साहब किसी भी स्थान की किसी भी थान की असी वैसे भी जेकर किसी बड़े के सामने खड़ते हैं कोई तो भी अस कोशिश करते सिर ढक लै जाए यह जिड़िया यह बीबिया ने मॉडल है जो भी है जिन्होंने तहजीब नहीं पता किसी दूजे धर्म की
ਤਾਂ ਇਹਨਾਂ ਨੂੰ ਇਹ ਮਾਡਲ ਪਾਉਣਾ, ਇਹ ਲੋਕਾਂ ਸਾਹਮਣੇ ਆਪਣੇ ਆਪ ਨੂੰ ਪ੍ਰਦਰਸ਼ ਕਰਨ ਦਾ ਕੀ ਲਾਭ? ਪਤਾ ਨੀ, ਜਦੋਂ ਸੰਸਕ੍ਰਿਤੀ ਨੀ ਪਤਾ ਹੈਗਾ, ਸੱਭਿਆਚਾਰ ਨੀ ਪਤਾ ਹੈਗਾ। ਹੁਣ ਕਰਤਾਰਪੁਰ ਸਾਹਿਬ ਦੇ ਮੂਹਰੇ ਫੋਟੋ ਸ਼ੂਟ ਕੀਤੇ ਆ, ਡਾਂਸ ਕੀਤਾ ਉਸ ਕੁੜੀ ਨੇ ਜਿਹੜੀ ਇਹ ਪਾਕਿਸਤਾਨੀ ਸੀਗੀ, ਉਹਨੇ ਡਾਂਸ ਕੀਤਾ, ਨੰਗੇ ਸਰੀਰ ਡਾਂਸ ਕੀਤਾ, ਇਹ ਵੀਡੀਓ ਵਾਇਰਲ, ਉਹਨੇ ਆਪ ਆਪਣੀ ਟਵੀਟ ਕਰਕੇ ਵੀਡੀਓ ਵਾਇਰਲ ਕੀਤੀ ਆ, ਡਾਂਸ ਕਰ ਰਹੀ ਆ, ਹੱਸ ਰਹੀ ਆ। ਇਸ ਤੋਂ ਪਹਿਲਾਂ ਵੀ ਇਸ ਕੁੜੀ ਨੇ ਕਾਫੀ ਈਸਾਈ ਮਤ ਦੇ ਵਿਰੁੱਧ ਵੀ ਕੁਛ ਕੀਤਾ ਸੀਗਾ, ਉਹ ਵੀ ਚਰਚਾ ਚ ਹੈਗਾ, ਹੁਣ ਚਰਚਾ ਚ ਆ ਰਿਹਾ ਉਹਦਾ। ਤਾਂ ਇਸ ਕੁੜੀ ਦੇ ਵਿਰੁੱਧ ਮਨਜਿੰਦਰ ਸਿਰਸਾ ਨੇ ਵਾਹਵਾ ਆਵਾਜ਼ ਉਠਾਈ ਆ, ਉਹਨਾਂ ਨੇ ਕਿਹਾ ਆਪਣੇ ਵਿਦੇਸ਼ ਮੰਤਰਾਲੇ ਨੂੰ ਕਿ ਤੁਸੀਂ ਪਾਕਿਸਤਾਨ ਦੇ ਨਾਲ ਗੱਲ ਕਰੋ, ਕਿ ਸਾਡਾ ਉਹ ਤਹਿਜ਼ੀਬ ਆ, ਸਾਡਾ ਸੰਸਕਾਰ ਹੈ, ਸਾਡੇ ਸਿਰ ਢੱਕ ਕੇ ਸਾਡੇ ਗੁਰੂ ਸਾਹਿਬ ਕੋਲ ਜਾਣਾ ਜ਼ਰੂਰੀ ਹੈ, ਤੇ ਸਿਰ ਢੱਕ ਕੇ ਰਹਿਣਾ ਸਾਡਾ ਲਾਜ਼ਮੀ ਹੈ, ਪਰ ਤੁਸੀਂ ਇਹ ਜਿਹੜਾ ਕਿ ਨੰਗੇ ਸਿਰ ਜਿਹੜਾ ਉੱਥੇ ਕੁੜੀ ਨੱਚ ਰਹੀ ਹੈ, ਡਾਂਸ ਕਰ ਰਹੀ ਆ, ਇਹ ਤਹਿਜ਼ੀਬ ਪੂਰਕ ਨਹੀਂ ਹੈ। ਬਿਲਕੁਲ ਚਾਵਲਾ ਸਾਹਿਬ, ਧਾਰਮਿਕ ਮਾਨਤਾਵਾਂ ਹੁੰਦੀਆਂ ਨੇ, ਬੇਸ਼ੱਕ ਜਿਹੜੇ ਫੱਕਰ ਲੋਕ ਹੁੰਦੇ ਆ, ਜੇ ਉੱਥੇ ਕੋਈ ਫੱਕਰ ਆ ਕੇ ਇਸ ਤਰ੍ਹਾਂ ਗੱਲ ਕਰਦਾ ਤਾਂ ਮੈਂ ਸ਼ਾਇਦ ਹੋਰ ਤਰ੍ਹਾਂ ਦਾ ਵਿਚਾਰ ਹੁੰਦਾ। ਜੇ ਕੋਈ ਫੱਕਰ ਬੰਦੇ ਆ, ਬੇਫਿਕਰੇ ਬੰਦੇ ਆ, ਪਾ ਗੱਲ ਜਿਹਨਾਂ ਨੇ ਗੱਲਾਂ ਪਾ ਲੀਆਂ, ਗੁਰੂ ਦੀਆਂ, ਸਤਿਗੁਰ ਦੀਆਂ, ਰੱਬ ਦੀਆਂ ਗੱਲਾਂ ਪਾ ਲੀਆਂ, ਉਹ ਬੰਦੇ ਹੋਰ ਤਰ੍ਹਾਂ ਹੁੰਦੇ ਆ, ਪਰ ਇਹ ਮਾਡਲ ਸੀਗੀ, ਇਸ ਕਰਕੇ ਮੈਂ ਸਿਰ ਨੰਗੇ ਨੂੰ ਬਰਦਾਸ਼ਤ ਨਹੀਂ ਕਰ ਸਕਣਾ ਚਾਹੁੰਦਾ। ਕਾਂਗਰਸ ਦੇ ਸੀਐਮ ਦਾ ਜਿਹੜਾ ਹੈ ਉਹ ਕਾਫੀ ਇਸ ਵਕਤ ਚਰਚਾ ਹੈ, ਬੜੇ ਵੱਡੇ ਵੱਡੇ ਉਹ ਬਿਆਨਬਾਜ਼ੀ ਬੜੀ ਵੱਡੀ ਹੋ ਰਹੀ ਹੈ ਚੰਨੀ ਸਾਹਿਬ ਦੀ, ਕੋਈ ਦੋਰਾਵਾ ਨਹੀਂ ਕਿ ਇੰਨੇ ਆ ਦੇ ਦਾਂਗੇ, ਇੱਧਰ ਇੰਨੇ ਕਰ ਦਾਂਗੇ, ਇੱਧਰ ਇੰਨੇ ਕਰ ਦਾਂਗੇ, ਪਰ ਉਹ ਅੰਦਰਲਾ ਬਾਹਰ ਵੀ ਆਇਆ, ਜਿਵੇਂ ਜੀ ਹਾਥੀ ਦੇ ਦੰਦ ਖਾਣ ਨੂੰ ਕੁਝ ਹੋਰ ਵਿਖਾਉਣ ਨੂੰ ਕੁਝ, ਵਰ ਵਾਲੀ ਗੱਲ ਵੀ ਸਾਹਮਣੇ ਆਈ। ਸੀਐਮ ਚੰਨੀ, ਸਰਕਾਰੀ ਸਕੂਲਾਂ ਦੇ ਵਿੱਚ ਸੰਸਕ੍ਰਿਤੀ ਕਹਿੰਦੇ ਪੜ੍ਹਾਈ ਜਾਵੇਗੀ, ਮੇਰੀ ਜਾਚ ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਸੰਸਕ੍ਰਿਤੀ ਕਿਸੇ ਵੇਲੇ ਸਾਡੇ ਦੇਸ਼ ਦਾ, ਭਾਰਤ ਦਾ ਜਿਹੜਾ ਸਾਡਾ ਜਨਮ ਭੂਮੀ ਹੈ, ਬਹੁਤ ਵੱਡੇ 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 ਯੂਨੀਵਰਸਿਟੀ, ਦੁਨੀਆ ਭਰ ਦੇ ਲੋਕ ਸੰਸਕ੍ਰਿਤ ਪੜ੍ਹਨ ਆਉਂਦੇ ਸੀ। ਭਾਸ਼ਾਵਾਂ ਸਾਰੀਆਂ ਦਾ ਗਿਆਨ ਹੋਣਾ ਚਾਹੀਦਾ, ਹਰ ਬੋਲੀ ਸਿੱਖਣੀ ਵੀ ਚਾਹੀਦੀ, ਪਰ ਆਪਣੀ ਮਾਤਰ ਭਾਸ਼ਾ ਦਾ ਵੀ ਓਨਾ ਹੀ ਆਦਰ ਮਾਣ ਸਤਿਕਾਰ ਹੋਣਾ ਚਾਹੀਦਾ, ਹਾਂਜੀ, ਜਿੰਨਾ ਦੂਜੀਆਂ ਦਾ। ਕਾਂਗਰਸ ਦੇ ਸੀਐਮ ਚੰਨੀ ਦਾ ਇਸ ਨੂੰ ਹਿੰਦੂ ਕਾਰਡ ਮੰਨਿਆ ਜਾ ਰਿਹਾ, ਇੱਕ ਤਰਾਸਦੀ ਹੈ, ਜਿੱਥੇ ਚੰਨੀ ਸਾਹਿਬ ਕੁਝ ਗਲਤ ਕਰਦੇ ਕ੍ਰਿਟੀਸਾਈਜ਼ ਕਰਨਾ ਸਾਡਾ ਫਰਜ਼ ਹੈ ਐਜ ਏ ਮੀਡੀਆ, ਹੈ ਨਾ, ਵੀ ਆਹ ਗੱਲ ਦਾ ਕਿਵੇਂ ਅਨਾਲਿਸਿਸ ਲੈਂਦੇ ਹੋ, ਕਿਵੇਂ ਤੁਸੀਂ ਕਰਦੇ ਹੋ, ਪਰ ਐਜੂਕੇਸ਼ਨ ਤਾਂ ਜਿੰਨੀ ਲੈ ਲਈ ਜਾਵੇ, ਜਿਹੜੀ ਭਾਸ਼ਾ ਦੇ ਵਿੱਚ ਲੈ ਲਈ ਉੱਨੀ ਥੋੜ੍ਹੀ ਹੈ, ਇਸ ਨੂੰ ਵੀ ਜਿਹੜਾ ਹੈ ਉਹ ਹਿੰਦੂ ਕਾਰਡ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ, ਕੀ ਕਹਿਣਾ ਚਾਹੋਗੇ? ਹਾਂ, ਹਿੰਦੂ ਕਾਰਡ ਦੇ ਨਾਲ ਦੇਖਿਆ ਜਾਵੇ, ਥੋੜ੍ਹਾ ਸਾ ਮੀਡੀਆ ਵਿੱਚ ਗੱਲਾਂ ਛਾਪੀਆਂ ਨੇ, ਆਪਣਾ ਚੰਨੀ ਦਾ ਹਿੰਦੂ ਪੱਤਾ, ਇਹੋ ਜਿਹੀਆਂ ਗੱਲਾਂ ਕਰਕੇ ਹੈਡਿੰਗ ਲੱਗੇ ਨੇ ਮੀਡੀਆ ਦੇ ਵਿੱਚ। ਕੱਲੇ ਹਿੰਦੂ ਹੀ ਸੰਸਕ੍ਰਿਤੀ ਸਿੱਖ ਸਕਦੇ ਨੇ? ਪੰਜਾਬ ਦੇ ਵਿੱਚ ਕੱਲੇ ਸਿੱਖ ਹੀ ਪੰਜਾਬੀ ਬੋਲਦੇ ਨੇ, ਹਿੰਦੂ ਨੀ ਪੰਜਾਬੀ ਬੋਲਦੇ? ਨਹੀਂ, ਸੰਸਕ੍ਰਿਤ, ਉਰਦੂ, ਫਾਰਸੀ, ਇਹ ਭਾਸ਼ਾਵਾਂ ਸਿੱਖਣੀਆਂ ਵਾਲੇ ਨੇ ਚਾਵਲਾ ਸਾਹਿਬ। ਅਸੀਂ ਜੇਕਰ ਮੈਂ ਨਾ ਜਦੋਂ ਮੈਂ ਰਿਸਰਚ ਕੀਤੀ ਨਾ ਉਹਦੀ ਜਿਹੜੇ ਪੁਆਧੀ ਸੱਭਿਆਚਾਰ ਦੀ, ਤਾਂ ਮੈਨੂੰ ਬੜੀ ਦਿੱਕਤ ਆਈ ਪੁਰਾਤਨ ਖੋਜਣ ਦੇ ਵਿੱਚ, ਪੜ੍ਹਨ ਦੇ ਵਿੱਚ, ਕਿਉਂਕਿ ਮੈਂ ਸੰਸਕ੍ਰਿਤ ਨੂੰ ਆਉਂਦੀ ਸੀਗੀ, ਮੈਨੂੰ ਫਾਰਸੀ ਨੀ ਆਉਂਦੀ ਸੀਗੀ। ਪਟਿਆਲੇ ਵਿੱਚ ਜਿੰਨਾ ਪੁਰਾਣਾ ਇਤਿਹਾਸ ਪਿਆ ਨਾ ਆਰਕਾਈਵ ਦੇ ਵਿੱਚ ਚਾਵਲਾ ਸਾਹਿਬ, ਉਹ ਸਾਰਾ ਹੀ ਫਾਰਸੀ ਵਿੱਚ ਹੈ। ਉਹ ਮੈਨੂੰ ਮੁੰਡਾ ਹੀ ਕਹਿਰ ਕਰਨਾ ਪਿਆ ਪੰਜਾਬੀ ਯੂਨੀਵਰਸਿਟੀ ਤੋਂ, ਉਹ ਕੱਲੀ ਕੱਲੀ ਚੀਜ਼ ਦੇਖਣਾ ਪਿਆ। ਜੇ ਭਾਸ਼ਾਵਾਂ ਦਾ ਗਿਆਨ ਤਾਂ ਚੰਗੀ ਗੱਲ ਹੈ, ਮਾੜੀ ਗੱਲ ਥੋੜਾ ਹੁੰਦੀ ਹੈ, ਪਰ ਸਿਆਸਤ, ਸਿਆਸਤ ਕੀ ਕਹਿੰਦੀ ਹੈ? ਸਿਆਸਤ ਕਹਿੰਦੀ ਹੈ ਹਿੰਦੂ ਪੱਤਾ ਹੈ, ਤੇ ਕੀ ਚੰਨੀ ਵੀ ਹਿੰਦੂ ਪੱਤਾ ਖੇਡ ਰਹੇ ਨੇ? ਇਹ ਵੀ ਦੇਖਣ ਵਾਲੀ ਗੱਲ ਆ। ਮੰਦਿਰ ਵਿੱਚ ਗਏ ਨੇ, ਪਰਸ਼ੂਰਾਮ ਦਾ ਮੰਦਿਰ ਹੈਗਾ, ਉੱਥੇ ਗਏ ਨੇ, ਜਾ ਕੇ ਐਲਾਨ ਕੀਤਾ ਕਿ ਸੰਸਕ੍ਰਿਤ ਪੜ੍ਹਾਵਾਂਗੇ ਪੰਜਾਬ ਦੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਵਿੱਚ। ਦੂਜਾ ਐਲਾਨ ਇੱਕ ਹੋਰ ਕੀਤਾ ਕਿ ਸਕੂਲਾਂ ਦੇ ਵਿੱਚ ਅਸੀਂ ਰਮਾਇਣ, ਮਹਾਂਭਾਰਤ, ਮੱਧ ਭਾਗਵਤ ਵੀ ਪੜ੍ਹਾਇਆ ਕਰਾਂਗੇ, ਇਹ ਵੀ ਸਬਜੈਕਟ ਵਿੱਚ ਲੈ ਕੇ ਆਵਾਂਗੇ। ਦੂਜੀ ਗੱਲ ਇਹ ਵੀ ਕੀਤੀ ਹੈ। ਤੀਜੀ ਗੱਲ ਹੋਰ ਕੀਤੀ, ਜਿਹੜੇ ਕਹਿ ਰਹੇ ਨੇ, ਜਿਹੜੇ ਕਹਿ ਰਹੇ ਨੇ ਉਹ ਕੌਣ ਨੇ? ਕਿ ਕਾਂਗਰਸ ਦਾ ਸੀਐਮ ਦਾ ਹਿੰਦੂ ਪੱਤਾ ਕਿਹੜੇ ਨੇ? ਮਤਲਬ ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿ ਰਹੇ ਨੇ, ਆਮ ਆਦਮੀ ਪਾਰਟੀ ਕਹਿ ਰਹੇ ਨੇ, ਜਾਂ ਕਾਂਗਰਸੀ ਕਹਿ ਰਹੇ ਨੇ, ਜਾਂ ਭਾਜਪਾ ਹੀ ਕਹਿ ਰਹੇ ਨੇ, ਕੌਣ ਕਹਿ ਰਿਹਾ? ਨਹੀਂ ਚਾਵਲਾ ਸਾਹਿਬ, ਅਸਲ ਚ ਨਾ ਇਹ ਕਹਿ, ਜਿਵੇਂ ਮੀਡੀਆ ਦਾ ਚਰਚਾ ਹੁੰਦੀ ਹੈ ਨਾ ਚਾਵਲਾ ਸਾਹਿਬ, ਮੀਡੀਆ ਦਾ ਇੱਕ ਹਿੱਸਾ ਹੁੰਦਾ ਜਿਹੜਾ ਕਿ ਇਸ, ਹਰ ਬੰਦਾ ਹਰ ਗੱਲ ਨੂੰ ਆਪਣੇ ਤਰੀਕੇ ਨਾਲ ਕਰਦਾ। ਉਹ ਮੀਡੀਆ ਨੇ ਉਹਨਾਂ ਹੈਡਿੰਗ ਦੇ ਵਿੱਚ ਮੀਡੀਆ ਨੇ ਇਹ ਲਾਈ ਆ ਗੱਲ, ਕਿਸੇ ਨੇ ਆਖੀ ਗੱਲ ਨਹੀਂ ਆਈ ਅਜੇ ਤੱਕ। ਮੀਡੀਆ ਹੀ ਆਪਣੇ ਤਰੀਕੇ ਨਾਲ ਗੇਮ ਖੇਡ ਰਿਹਾ, ਕਰ ਰਿਹਾ ਵੀ ਹਿੰਦੂ ਪੱਤਾ ਹੈ ਚੰਨੀ ਜੀ ਦਾ। ਉਹ ਮੀਡੀਆ ਜਿਹਦੇ ਗਲੇ ਚ ਹੱਡੀ ਫਸੀ ਹੋਈ ਹੈ ਕਿਸੇ ਦੀ, ਹਨਾ, ਖਾਸ ਕਰ ਭਾਸਕਰ ਦੀ ਗੱਲ ਕਰਦੇ ਨੇ, ਭਾਸਕਰ ਨੇ ਗੱਲ ਇਹ ਵਿਸ਼ੇਸ਼ ਤੌਰ ਤੇ ਲਾਇਆ ਹੈਡਿੰਗ। ਮਤਲਬ ਇਹ ਸੀਐਮ ਦਾ ਜੇ ਇਸ ਤਰੀਕੇ ਦੇ ਨਾਲ ਉਹ ਮੰਦਿਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਕਹਿੰਦੇ ਕਿ ਠੀਕ ਹੈ ਜੀ, ਸੰਸਕ੍ਰਿਤੀ ਜਿਹੜੀ ਹੈ ਉਹ ਪੜ੍ਹਾਈ ਜਾਊਗੀ, ਸੰਸਕ੍ਰਿਤ ਪੜ੍ਹਾਈ ਜਾਊਗੀ, ਤੇ ਇਹਨੂੰ ਮਤਲਬ ਉਹ ਹਿੰਦੂ ਕਾਰਡ ਕਿਵੇਂ ਮੰਨ ਲਿਆ ਜਾਵੇ? ਸਾਡੇ ਤਾਂ ਮਤਲਬ ਜਿੱਥੇ ਮਰਜ਼ੀ ਵੇਖੋ ਉੱਥੇ ਜਾ ਕੇ ਨੱਕ ਰਗੜਦੇ ਹੁੰਦੇ ਆ। ਤੁਸੀਂ ਚਾਵਲਾ ਸਾਹਿਬ ਅਸਲ ਚ ਪੱਤਰਕਾਰ ਹੈਗੇ ਹੋ, ਤੁਸੀਂ ਨਿਰਪੱਖਤਾ ਵਾਲੇ ਪੱਤਰਕਾਰ ਹੋ, ਤੇ ਤੁਹਾਡੇ ਨਜ਼ਰੀਏ ਵਿੱਚ ਕੋਈ ਹਿੰਦੂ ਪੱਤਾ ਨੀ ਹੈਗਾ। ਜਿਹੜੇ ਲੋਕ ਸਿਆਸਤ ਕਰਦੇ ਆ ਉਹਦਾ ਹਰ ਗੱਲ ਨੂੰ ਧਰਮ ਨਾਲ ਜੁੜੇ। ਅੱਜ ਕੱਲ੍ਹ ਭਾਰਤ ਵਿੱਚ ਸਿਆਸਤ ਦੀ ਜੱਥੇਬੰਦੀ ਹੋ ਰਹੀ ਆ,
ਮੈਂ ਫਿਰ ਚਲੋ ਅਗਲਾ ਸਵਾਲ ਹੈ ਕਿ ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਮੂੰਹ ਚੋਂ ਨਿਕਲ ਜਾਂਦਾ ਪ੍ਰਨੀਤ ਕੌਰ, ਸਾਬਕਾ ਵਿਦੇਸ਼ ਮੰਤਰੀ ਕਹਿ ਲਓ ਕਾਂਗਰਸ ਦੀ, ਹੁਣ ਸੋਸ਼ਲ ਮੀਡੀਆ 'ਤੇ ਕੈਪਟਨ ਫਾਰ 220 ਦੀ ਫੋਟੋ ਲਗਾਈ, ਹੁਣ ਜਿਹੜੀ ਸੋਸ਼ਲ ਨੈਟਵਰਕ ਮੀਡੀਆ 'ਤੇ ਵਿਸ਼ਵਾਸ ਵੀ ਨਹੀਂ ਕੀਤਾ ਜਾਂਦਾ ਕਿ ਫੋਟੋ ਐਡਿਟ ਕੀਤੀ ਗਈ ਹੈ, ਫੋਟੋ ਕੀ ਹੈ ਜਾਂ ਸਹੀ ਹੈ ਜਾਂ ਪ੍ਰਨੀਤ ਕੌਰ ਦਾ ਬਿਆਨ ਵੀ ਆਇਆ ਜਾਂ ਨਹੀਂ ਆਇਆ। ਪਰ ਜੇ ਇਹ ਹੈ ਤਾਂ ਮੈਂ ਸਮਝਦਾ ਕਿ ਉਹਨੇ ਇਹਦੇ ਬਾਵਜੂਦ ਵੀ ਆਪਣੇ ਪਤੀ ਨੂੰ ਮਾਫ਼ ਕਰਕੇ ਪ੍ਰਤੀ ਧਰਮ ਜਿਹੜਾ ਹੈ ਨਿਭਾਇਆ, ਇਹ ਵੀ ਇੱਕ ਰਾਜਨੀਤੀ ਤੌਰ 'ਤੇ ਵੇਖਿਆ ਜਾਊ। ਸਤੀ ਅਨਸੋਈਆ, ਹਾਂਜੀ, ਬ੍ਰਹਮਾ ਤੇ ਵਿਸ਼ਨੂੰ ਜਦ ਇਸ ਸੰਸਾਰ ਤੇ ਆਏ ਸੀ ਤੇ ਸਤੀ ਅਨਸੋਈਆ ਨੀ ਪਰਖ ਲੈਣ ਲੱਗੇ ਸੀ, ਤੁਹਾਨੂੰ ਯਾਦ ਹੋਊਗਾ ਸ਼ਾਇਦ, ਹਾਂਜੀ, ਉਹਨਾਂ ਨੇ ਪਰਖ ਲੈ ਲਈ, ਕਹਿੰਦੇ ਭਈ ਆ ਗਏ ਬ੍ਰਹਮਾ ਤੇ ਵਿਸ਼ਨੂੰ ਸ਼ਿਵ, ਮਾਨ ਵਿੱਚ ਆਏ ਸੀ, ਸਤੀ ਅਨਸੋਈਆ ਫੜ ਬਾਲਕ ਬਣਾਏ ਸੀ, ਪੂਰਾ ਕੀਤਾ ਵਰਤ, ਸਤੀ ਭੋਜਨ ਛਕਾਉਣ ਦਾ, ਸਤੀਆਂ ਦਾ ਤੇਜ ਤਪ ਸਾਰਾ ਜੱਗ ਜਾਣਦਾ, ਉਹ ਕਿੱਥੇ ਯਾਰ। ਪਰ ਉਹਦੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ, ਪਰ ਜਿਹੜੀ ਤੁਸੀਂ ਸਤੀ ਅਨਸੋਈਆ ਦਾ ਜ਼ਿਕਰ ਕਰ ਦਿੱਤਾ, ਸਤੀ ਅਨਸੋਈਆ ਨਹੀਂ, ਮੈਂ ਤੁਲਨਾ ਨਹੀਂ ਕਰੂੰਗਾ, ਕਿਉਂਕਿ ਅਸੀਂ ਮਾਤ ਲੋਕ ਦੇ ਬੰਦੇ, ਕਲਯੁਗੀ ਬੰਦੇ ਹਾਂ, ਕਿੱਥੇ ਸਤੀ ਅਨਸੋਈਆ, ਕਿੱਥੇ, ਮਤਲਬ ਉਹ ਜੇ ਸੱਚੀ ਆ ਗੱਲ, ਹਕੀਕਤ ਹੈ, ਅਤੇ ਬਾਲਕ ਬਣਾ ਤੇ ਉਹਨੇ ਕਿਹਾ ਸੀਗਾ ਵੀ ਉਹ ਗਈਆਂ ਸੀ ਨਾ ਪਾਰਵਤੀ ਅਤੇ ਬ੍ਰਹਮਾ ਦੀ ਧਰਮ ਪਤਨੀ ਜਿਹੜੀ ਸੀ, ਉਹ ਕਿ ਪਤਾ ਲੱਗਾ ਕਿ ਸਤੀ ਅਨਸੋਈਆ ਤਾਂ ਬਹੁਤ ਮਤਲਬ ਪਤੀ ਵਰਤਾ ਹੈ, ਉਹਨੂੰ ਉਹਦਾ ਕੋਈ ਮਤਲਬ ਉਹਦੀ ਜਿੰਨੀ ਮਰਜ਼ੀ ਪ੍ਰੀਖਿਆ ਲੈ ਲਓ, ਹੈ ਨਾ, ਅਤੇ ਉਹ ਜਾ ਕੇ ਸੜ ਕੇ ਕੋਲਾ ਹੋ ਗਈਆਂ, ਕਹਿੰਦੇ ਵੀ ਚਲੋ ਕੋਈ ਨਹੀਂ, ਜੇ ਵੀ ਸੱਚ ਹੈ ਤਾਂ ਵੇਖੋ ਉਹ ਕਿਸ ਰੂਪ ਦੇ ਵਿੱਚ ਪਰਖ ਕਰਨ ਆਏ। ਕਹਿੰਦੇ ਵੀ ਸਾਨੂੰ ਭੋਜਨ ਛਕਾ, ਭੋਜਨ ਛਕਾਉਣ ਲੱਗੀ, ਕਹਿੰਦੇ ਨਹੀਂ ਫਿਰ ਨੰਗਣ ਅਵਸਥਾ 'ਚ ਭੋਜਨ ਛਕਾਉਣਾ ਜੀ, ਇਹ ਕਿੱਥੇ ਤੱਕ ਦੀ ਪਰਖ ਆ ਵੇਖੋ। ਕਹਿੰਦੇ ਜੀ ਨੰਗਣ ਅਵਸਥਾ ਦੇ ਵਿੱਚ ਹੋ ਕੇ ਸਾਨੂੰ ਭੋਜਨ ਛਕਾਓ, ਕਹਿੰਦੀ ਚੰਗਾ ਠੀਕ ਆ ਫਿਰ ਬਾਲਕ ਬਣ ਜਾਓ, ਉਹ ਵੀ ਸਤੀ ਸੀ, ਹਾਂਜੀ ਬੱਚੇ ਬਣਾਤੇ, ਉਹ ਵੀ ਸਤੀ ਸੀ, ਬਾਲਕ ਬਣ ਜਾਓ, ਤੇ ਬਾਲਕ ਬਣ ਗਏ, ਬੱਚੇ ਬਣ ਗਏ, ਹੁਣ ਕਹਿੰਦੀ ਚੱਲ ਠੀਕ ਆ ਵੀ ਛਕੋ ਫਿਰ ਚੁਕਾਇਆ। ਉਹ ਗੱਲ ਇਹ ਕਿ ਆਪਾਂ ਕਲਯੁਗੀ ਜੀਵ ਹਾਂ, ਗਿਆਨ ਥੋੜ੍ਹਾ ਜਿਹਾ ਸੀ ਇਸ ਚੀਜ਼ ਦਾ, ਤਾਂ ਕਰਕੇ ਮੈਂ ਨਹੀਂ ਲਿੰਕ ਕਰਨਾ ਚਾਹੁੰਦਾ ਇਹਦੇ ਨਾਲ। ਕੀ ਕਹਿਣਾ ਚਾਹੋਗੇ ਦਵਲਤ ਸਾਹਿਬ? ਅਸਲ ਵਿੱਚ ਨਾ ਮੇਰੀ ਗੱਲ ਚ ਗੱਲ ਨਿਕਲਿਆ ਮੂੰਹ ਚੋਂ, ਸਤੀ ਅਨਸੋਈਆ ਇਹ ਹੁੰਦਾ ਇੱਕ ਬ੍ਰੌਡਕਾਸਟਰ ਤੇ ਜਦੋਂ ਬੰਦੇ ਚਰਚਾ ਕਰ ਰਹੇ ਹੁੰਦੇ ਆ ਮੀਡੀਆ ਵਿੱਚ, ਇੱਕ ਗੱਲ ਸਤੀ ਅਨਸੋਈਆ ਬਾਰੇ ਸਰ ਬਹੁਤ ਲੋਕ ਭੁੱਲ ਵੀ ਗਏ ਹੁਣ, ਇੱਕ ਲਫ਼ਜ਼ ਕਿਹਾ ਮੈਂ ਸਤੀ ਅਨਸੋਈਆ ਯਾਦ ਆ ਗਈ, ਤੁਸੀਂ ਸਤੀ ਅਨਸੋਈਆ ਪੂਰਾ ਰਿਜ਼ਲਟ ਕੱਢ ਕੇ ਦਿਖਾਤਾ ਬਾਹਰ, ਵਧੀਆ ਗੱਲ ਆ ਇਹ, ਆਪਣੇ ਦਰਸ਼ਕਾਂ ਨੂੰ ਸਰੋਤਾਂ ਨੂੰ ਇਸ ਗੱਲ ਪਤਾ ਲੱਗਿਆ ਵੀ ਸਤੀ ਅਨਸੋਈਆ ਦੀ ਗੱਲ। ਅਸਲ ਚ ਪ੍ਰਨੀਤ ਕੌਰ ਨਾਲ ਅਸੀਂ ਨੀ ਸਤੀ ਅਨਸੋਈਆ ਨੂੰ ਜੋੜ ਸਕਦੇ, ਉਹ ਤਾਂ ਮੇਰੇ ਯਾਦ ਆਏ ਵੀ ਇਹੋ ਜਿਹੀਆਂ ਔਰਤਾਂ ਹੀ ਮੰਨਦੇ ਨੇ, ਮਹਾਨ ਔਰਤਾਂ ਹੋਈਆਂ, ਮਹਾਨ ਔਰਤਾਂ ਹੀ ਹੁੰਦੀਆਂ ਨੇ। ਪ੍ਰਨੀਤ ਕੌਰ ਨੇ ਵੀ ਜਿਹੜੀ ਉਹ ਲੱਗੀ ਆ ਨਾ ਜੀ ਪ੍ਰੋਫਾਈਲ ਲੱਗੀ ਆ ਸੋਸ਼ਲ ਮੀਡੀਆ, ਉਹ ਸਪਸ਼ਟ ਕਰਦੀ ਆ, ਪ੍ਰਨੀਤ ਕੌਰ ਦਾ ਜੇ ਕੋਈ ਬਿਆਨ ਨਹੀਂ ਆਇਆ ਅਜੇ, ਉਹਨੇ ਆਪਣਾ ਸਪਸ਼ਟੀਕਰਨ ਵੀ ਦੇਣਾ, ਤੇ ਪ੍ਰਨੀਤ ਕੌਰ ਨੇ ਜੇ ਕੁਛ ਵੀ ਕਿਹਾ ਕਿ ਕਿਹਦੇ ਪੱਖ ਚ, ਪਰ ਮੀਡੀਆ ਨੇ ਆਪਣੇ ਤਰੀਕੇ ਨਾਲ ਉਹਦਾ ਰਿਜ਼ਲਟ ਕੱਢ ਲਿਆ, ਉਹਦਾ ਜਿਹੜਾ ਕਿ ਸੋਸ਼ਲ ਮੀਡੀਆ ਲੱਗਿਆ ਨਾ ਉਹਦਾ ਜੀ ਆਪਣਾ ਕੈਪਟਨ ਫੋਰ ਜਿਹੜਾ 2022, ਉਹ ਜਿਹੜਾ ਉਹਨਾਂ ਨੇ ਰਿਜ਼ਲਟ ਕੱਢ ਕੇ ਆਪਣੇ ਆਪ ਰਿਜ਼ਲਟ ਦੇਤਾ ਮੀਡੀਆ ਨੇ ਕਿ ਇਹ ਪ੍ਰਨੀਤ ਕੌਰ ਨੇ ਆਪਣੇ ਪਤੀ ਦੇ ਨਾਲ ਜਾਣ ਦਾ ਫੈਸਲਾ ਕਰ ਲਿਆ, ਉਹਨਾਂ ਨੇ ਕਾਂਗਰਸ ਪ੍ਰਨੀਤ ਕੌਰ ਨੇ ਤੇ ਪਤੀ ਪਤੀ ਧਰਮ ਨਿਭਾ ਦਿੱਤਾ, ਪਰ ਜਿਸ ਪਾਰਟੀ ਨੇ ਸੀਆਂ ਬਣਾਇਆ, ਇਹਨਾਂ ਨੇ ਅਹੁਦਿਆਂ ਦੇ ਉੱਤੇ ਬਿਰਾਜਮਾਨ ਕੀਤਾ, ਇੱਕ ਘਰ ਦੇ ਵਿੱਚ ਦੋ ਦੋ ਇੱਚ ਅਹੁਦੇ ਵਿਦੇਸ਼ ਮੰਤਰੀ ਤੱਕ ਰਹੇ ਹੋਣ, ਪ੍ਰਨੀਤ ਕੌਰ ਉਸ ਦਾ ਇਸ ਤਰੀਕੇ ਨਾਲ ਆਪਣੇ ਪਤੀ ਦੇ ਨਾਲ ਖੜਨਾ, ਜਾਂ ਸਮੇਂ ਦੇ ਮੌਕੇ ਦੁੱਖ ਦੇ ਵਿੱਚ ਸ਼ਰੀਕ ਹੋਣਾ, ਚਾਰ ਲਾਵਾਂ ਫੇਰੇ ਲਏ ਨੇ ਕਿ ਮੈਂ ਪਤੀ ਧਰਮ ਨਿਭਾਉਣਾ, ਠੀਕ ਹੈ ਧਰਮ ਨਿਭਾ ਰਹੇ ਨੇ, ਪਰ ਅਮਰਿੰਦਰ ਹੁਣੀ ਕਿਹੜਾ ਧਰਮ ਨਿਭਾ ਰਹੇ ਨੇ ਵੀ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦੀ ਜਾ ਕੇ ਦਰਦੇ ਬੈਠੇ ਨੇ ਤੇ ਉੱਥੇ ਚਾਏ ਮਿਲਣੀ ਹੋ ਰਹੀ ਹੈ, ਹੁਣ ਸਾਰਾ ਕੁਝ ਬਾਹਰ ਨਹੀਂ ਆ ਰਿਹਾ, ਸਸਰੀ ਕਹਿੰਦਾ ਸਸਰੀ ਮੁਲਾਕਾਤ ਸੀਗੀ, ਨਾਲੇ ਉੱਥੋਂ ਆ ਕੇ ਬਿਆਨ ਦਿੰਦੇ ਆ ਚਾਵਲਾ ਸਾਹਿਬ, ਉਹ ਬਿਆਨ ਦਿੰਦੇ ਆ ਕਿ ਅਸੀਂ ਭਾਜਪਾ ਦੇ ਨਾਲ ਅਤੇ ਬਾਦਲ ਦਲ ਤੋਂ ਰੁੱਸੇ ਹੋਏ ਬਾਹਰ ਹੋਏ ਬੰਦੇ ਢੀਂਡਸਾ ਸਾਹਿਬ ਦੇ ਨਾਲ ਮਿਲ ਕੇ ਪੰਜਾਬ ਦੀ ਚੋਣ ਲੜਾਂਗੇ ਤੇ ਪੰਜਾਬ ਸਰਕਾਰ ਬਣਾਵਾਂਗੇ। ਮੈਂ ਹੁਣ ਕਹਿੰਦਾ ਮਿਲ ਰਿਹਾ ਇੱਥੇ ਪੰਜਾਬ ਦੇ ਵਿੱਚ, ਤੇ ਨਾਲ ਹੀ ਮੈਂ ਅਗਲੇ ਹਫ਼ਤੇ ਜਾ ਰਿਹਾ ਉੱਥੇ ਬੀਜੇਪੀ ਦੇ ਮੁੱਖ ਲੀਡਰ ਸ਼ੁਰੂ ਮਿਲਣ ਵਾਸਤੇ, ਤੇ ਜਾ ਕੇ ਅਸੀਂ ਤੈਅ ਕਰ ਲਾਂਗੇ ਸੀਟਾਂ ਕਿਹੜੀਆਂ ਕਿੱਥੇ ਲੜਨੀਆਂ ਨੇ, ਇਹ ਵੀ ਉਹਨਾਂ ਨੇ ਕੀਤਾ। ਖੱਟੜ ਸਾਹਿਬ ਨੇ ਤਾਂ ਰਸਮੀ ਗੈਰ ਰਸਮੀ ਕਹਿੰਦਾ ਅਸੀਂ ਤਾਂ ਕਾਫੀ ਪੀ ਕੇ ਆ ਉੱਥੇ, ਬਸ ਹੋਰ ਤਾਂ ਕੋਈ ਗੱਲ ਨੀ, ਚਾਹੁੰਦੇ ਰਸਮੀ ਗੱਲ ਕਰਕੇ ਆਏ। ਕਿਆ ਬਾਤ ਹੈ, ਦਿਗ ਵਿਜੇ ਸਾਹਿਬ ਨਾਲ ਰਸਮੀ ਮੁਲਾਕਾਤ ਹੁੰਦੀ ਆ, ਅਮਿਤ ਸ਼ਾਹ ਦੇ ਨਾਲ ਰਸਮੀ ਹੁੰਦੀ ਆ, ਸਿੱਧੀ ਪ੍ਰਧਾਨ ਮੰਤਰੀ ਨਾਲ ਮੀਟਿੰਗ ਹੋ ਜਾਂਦੀ ਆ, ਉਹ ਵਾਹ ਵਾਹ ਕਿਆ ਬਾਤਾਂ ਨੇ। ਅੱਛਾ, ਚਰਚਾ ਦੇ ਡੇਰੇ ਸਰਸੇ ਦੇ ਪ੍ਰੇਮੀਆਂ ਦੀ ਨਾਮ ਚਰਚਾ ਵਿੱਚ ਸਿਆਸੀ ਆਗੂਆਂ ਦੀਆਂ ਫੇਰ ਨਾਕੜ ਰਗੜਨ ਦੀਆਂ ਆ ਰਹੀਆਂ ਨੇ ਖਬਰਾਂ ਆ ਗਈਆਂ ਪੂਰੀਆਂ ਚਾਹੁੰਦਾ ਸਰ,
कुकर्म दे काम दे विच अंदर है, बलात्कार दे मामले दे विच अंदर है, ये उथे जाके नाम चर्चा दे विच की उस बलात्कारी दे इहे चेले बन के वोटा लेना चाहते ने मुड़ सियासी बस उन्हां कोले प्रेमी भी इस गल नूं लैके शक्ति प्रदर्शन कर रहे चावला साहब कई थावां उत्ते पटियाले भी शक्ति प्रदर्शन होया अपना धूरी दे विच होया सरूर दे विच होया सलावतपुरे विच होया बठिंडे विच की थावां ते होया ये शक्ति प्रदर्शन कर रहे ने प्रेमी भी घट नहीं कम कर रहे भी ये कट करते हैं कट करके फिर शब्दबाणी करते शब्दबाणी पढ़ के फिर अपना उत्थे भावे कि सियासत की गल जी कर रहे पत्ते जी खोल रहे वो नाम चर्चा दे विच आम श्रद्धालुओं वांग फिर सियासी लोग ही पहुंच रहे हैं बिल्कुल नतमस्तक नाम चर्चा करते असी तां कहांगे नाम चर्चा करी जाण पर दूजे धर्म के प्रति जेकर माड़ा जिहा शब्द बोलते हैं तो उत्ते सरकार नूं एक्शन लेना चाहिए ना कि साडे सो कॉल्ड कुर्सी के भुखे आगुआ के मगर लग के नौजवान जिहड़े ने कानून अपने हत्थां दे विच लैण सिर की वरतों करन कानून की वरतों करन ते दुनिया दे विच इह दिखाउण कि असी जिथे मार्शल कौम बहादुर कौम आ उत्थे बुद्धिजीवी कौम भी आ क्योंकि बुद्धिजीवी हर कोई नहीं अखवा सकता बुद्धिजीवी उही अखवा सकता जो बुद्धि तो काम लऊगा है ना बुद्धि की वरतों करूगा सो इन्हां मगर लग के एवें इत्थे आपसी झड़पां ना करन क्योंकि मुड़ के ये बात नहीं पुछण आउंदे इन्हां नूं सिर्फ अपने कुर्सी दे पावे चाहीदे ने कुर्सी की नवार जिहड़ी वधिया चाहीदी है सो बच के भी नौजवानों असीं ते ही कहांगे देशां विदेशां दे विच भी जिहड़े तुहानूं लांबू लाउण वाले बैठे ने इन्हां तों भी सचेत होके रहो बहुत बहुत शुक्रिया किदा साहब थैंक यू सुन रहे हो चावला न्यूज़ नेटवर्क टोरंटो CNN टोरंटो।